हाँ जी स्टूडेंट्स, वेलकम टू बंसल अकैडमी। मेरे वालों सब प्यार भरी सत श्री अकाल। हाँ जी स्टूडेंट्स, अज आप डिस्कस कर रहे हैं पंजाबी का टेस्ट। ये टोटल 20 क्वेश्चन ने। हाँ देख लेंगे, सब तो पहला क्वेश्चन, जिन्हें शब्द तोलनिया जा गिणिया मिणिया जा सकन वाली वस्तुओं के लिए वरते जाने उन्होंने की कहते हैं। हाँ जी, तो इसमें वस्तुवाचक ने, भाववाचक ने, इकट्ठवाचक ने या खासवाचक ने। हाँ जी, तो हूँ स्टूडेंट देखो, उन्हें भाव की कोई गल नहीं हो रही, ना ही कोई खास चीज की गल हो रही है। हम ऑप्शन नंबर अपने को दो बचते हैं, इकट्ठ या वस्तु। हूँ एक गल याद रखनी है, जो इकट्ठ है वो आम तौर पर आप कहते हैं दस बंद इकट्ठ है। हूँ तोलिया जो मिलिया जाने वाली स्टूडेंट देखो चीजा, ये नॉन लिविंग थिंग्स ने, मतलब की आऊगा स्टूडेंट ऑप्शन ए आऊगा जी वस्तुवाचक। स्टूडेंट ये जो इकट्ठवाचक होंगे वो लिविंग थिंग्स होंगे, जिम्मे भेड़ा बकरियां इंसान जो जिन्हें जान है बहुत खुशी है लकीरे शब्द का नाम। तो स्टूडेंट जिहड़े शब्द के थले खुशी के थले लाइन वजी हुई है, कहिंदे हुण इह की है, इह भाव है वस्तु है इकट्ठ है जां खास है। स्टूडेंट खुशी की होंगी जी, भाव है इमोशन के नाल जुड़ी हुई है। नेक्स्ट क्वेश्चन देख लें, यह कुर्सी मोहन की है वाक के विच स्टूडेंट आम नाव केड़ा है। हम इस तरह के क्वेश्चन एग्जामिनर पूछ रहा आम तौर पर, यह कुर्सी मोहन की है। हम पहला तो देखो यह हो गया जी, यह पड़नाम हो गया। हम मोहन कुर्सी ये दोनों ही नाउन ने, इन्हें एक खास है तो एक आम है। हूँ आम पूछा उन्हें, तो स्टूडेंट आम होगा जी कुर्सी। हूँ मोहन की हो गया, मोहन हो गया खास। खास क्यों हो गया, कहता यह कुर्सी मोहन की है, भी मतलब दस रहे ना भी कुर्सी मोहन की है, तो मोहन खास हो गया। तो जी कुर्सी है वह की है स्टूडेंट, वह आम है। यह चीजें याद रखनी है। नैक्सट क्वेश्चन देख लें जी। हाँ जी, भाववाचक नाम इन्हों के है, तो स्टूडेंट अपने को चार ऑप्शन ने इन्हों भाव चो नहीं मोशन देखो, मक्खन सोना पानी दरिया शहर पहाड़ खुशी गमी मिठास कल्पना या उस तो बाद चावल या जिन चावला या सीरत। हाँ जी, तो स्टूडेंट देखो ये नाम आ गए सारे, हूँ ये जोड़ो ये वस्तु आ गई। तो स्टूडेंट ये शहर पहाड़ ये आम दे आ जाते हैं, तो फिर अपने को स्टूडेंट भाववाचक की बच्चे आ गए खुशी गमी मिठास जो इमोशन के नाल जुड़े हो। नैक्सट क्वेश्चन है जी। हाँ जी, इस तो बाद नैक्सट क्वेश्चन देख लेने जी। कहता हाँ जी, तो स्टूडेंट कहता पुरखवाचक पड़नाव किन्ने तरह का होंगे। हूँ स्टूडेंट जो पड़नाव है पहले तो अपने यह पता होना चाहिए जी, पड़नाव छे तरह का होंगे। अगो जो पुरखवाचक है दो तीन चार या पांच, तो स्टूडेंट तीन तरह का होंगे। हूँ जिमें आप इंग्लिश के सारे पढ़ते हो फर्स्ट परसन। हाँ जी, तो स्टूडेंट फर्स्ट परसन सेकेंड परसन एंड थर्ड परसन, उसी तरह स्टूडेंट उत्तम मध्यम ते अन्य। हाँ जी, तो स्टूडेंट अन्य जा जो आप अदर जिन्हों तुसी पंजाबी इंग्लिश च आप थर्ड कह दें। हम तो ऑप्शन क्या आ जाएगा स्टूडेंट, ऑप्शन बी। इस तरह याद रखें पुरखवाचक पड़नाव जिहड़ा तीन तरह का होंगे, पहला दूजा ते तीजा। हाँ जी, नैक्सट क्वेश्चन देख लें जी। हाँ जी, कहता वाक दे विच जिस दे नाल गल की जाती है, तो स्टूडेंट वाक दे विच कहता जिस दे नाल गल की जा रही वह किहड़ा पुरख है, उत्तम मध्यम तीजा या रिश्तेदार। हूँ स्टूडेंट जिहदे नाल गल की जा रही है तो नैचुरल जी गल है स्टूडेंट वह मध्यम होगा जी सैकंड। हूँ उत्तम किहड़ा है, मैं थोड़े नाल गल कर रहा, मैं की है मैं उत्तम है, तो पहला मैं थोड़े नाल गल कर रहा भी, तो तुसी की हो तुसी तू तेरा ये सारे जो स्टूडेंट एक मध्यम है। हूँ मैं थोड़े नाल गल कर रहा ना इस करके मध्यम है। हूँ थर्ड किहड़ा होगा जिहदे बारे आप गल कर रहे, आप दोनों आपस गल कर रहे हैं कि बारे गल कर रहे हैं जिहड़ा उत्थे प्रेजेंट नहीं है, मतलब मुख की गल याद रखो थर्ड परसन कदे भी उत्थे एट द आप कह सकते भी मौके के उत्ते कदे प्रेजेंट नहीं होगा, ये गल्लां भी याद रखनी है। कई बार यह जी क्वेश्चन आ जाता भी कि पुरख है जिहड़ा मौके के उत्ते प्रेजेंट नहीं होंदा,
ਤਾਂ ਆਪਾਂ ਉੱਥੇ ਤੀਜਾ ਪੁਰਖ ਕਰਾਂਗੇ, ਅੰਨਿਆ ਪੁਰਖ ਕਰਾਂਗੇ, ਅਦਰ ਕਰਾਂਗੇ। ਹਾਂਜੀ ਨੈਕਸਟ ਹੈ ਜੀ, ਕਹਿੰਦਾ ਮੱਧਮ ਚੁਣੋ। ਹੁਣ ਸਟੂਡੈਂਟ ਮੱਧਮ ਪੁਰਖ ਚੁਣਨਾ ਹੈ, ਕਹਿੰਦਾ ਉਹ ਉਸਦਾ ਮੈਂ ਮੇਰਾ ਸਾਡਾ ਤੂੰ ਤੇਰਾ ਕੋਈ ਕਈ। ਹੁਣ ਦੇਖੋ ਸਟੂਡੈਂਟ ਇਹ ਜਿਹੜੇ ਤਿੰਨ ਨੇ 1 2 3, ਹੁਣ ਉਹ ਉਹਦਾ ਇਹ ਕਿਹੜਾ ਹੋ ਗਿਆ ਜੀ, ਇਹ ਹੋ ਗਿਆ ਥਰਡ। ਤਾਂ ਇਹ ਸਟੂਡੈਂਟ ਥਰਡ ਚ ਆ ਗਿਆ, ਮੈਂ ਮੇਰਾ ਇਹ ਕੀ ਆ ਗਿਆ ਜੀ, ਫਸਟ ਪਰਸਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉੱਤਮ। ਇਹ ਉਰੇ ਸਟੂਡੈਂਟ ਅੰਨੇ ਅਦਰ, ਤੂੰ ਤੇਰਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਕਹਿੰਦਾ ਵੀ ਤੂੰ ਇਹ ਕੁਸਚਨ ਕਰ, ਤੁਸੀਂ ਇਹ ਕੁਸਚਨ ਕਰੋ, ਇਹ ਤੇਰੀ ਕਾਪੀ ਹੈ। ਤਾਂ ਸਟੂਡੈਂਟ ਇਹ ਕੀ ਚੀਜ਼ ਆ ਗਿਆ, ਆਹ ਸਾਰਾ ਕੀ ਹੈ ਜੀ, ਇਹ ਆਪਣੇ ਕੋਲ ਆ ਗਿਆ ਮੱਧਮ, ਜਿਹਦੇ ਨਾਲ ਗੱਲ ਕੀਤੀ ਜਾ ਰਹੀ, ਠੀਕ ਹੈ ਨਾ। ਹੁਣ ਨੈਕਸਟ ਕੁਸਚਨ ਦੇਖ ਲਈਏ, ਤੂੰ ਮੈਂ ਤੈਨੂੰ ਕਿਹਾ ਸੀ ਨਾ ਕਿ ਉਹ ਬੜਾ ਚਲਾਕ ਹੈ, ਵਾਕ ਦੇ ਵਿੱਚ ਅੰਨਿਆ ਪੁਰਖ। ਹੁਣ ਦੇਖੋ ਮੈਂ ਕੀ ਹੈ, ਮੈਂ ਗੱਲ ਕੀਤੀ ਹੈ, ਪਰ ਸਟੂਡੈਂਟ ਤੁਹਾਡੇ ਨਾਲ ਗੱਲ ਕੀਤੀ ਹੈ, ਚਲਾਕ ਤਾਂ ਇਹਦੀ ਵਿਸ਼ੇਸ਼ਤਾ ਹੋ ਗਈ, ਆਹ ਕੀ ਆ ਗਿਆ ਜੀ, ਉਹ ਇਹ ਆਏਗਾ ਉਹ ਜਿਹੜੇ ਥਰਡ ਹੈ। ਨੈਕਸਟ ਕੁਸਚਨ ਦੇਖ ਲੈਂਦੇ ਹਾਂ ਜੀ, ਨੀਤੂ ਉਸੇ ਮੁੰਡੇ ਦਾ ਨਾਮ ਹੈ ਜਿਹੜਾ ਬਹੁਤ ਸ਼ਰਾਰਤੀ ਹੈ। ਜਿਹੜੇ ਸੈਂਟੈਂਸ ਥੱਲੇ ਲਾਈਨ ਵੱਜੀ ਆ ਉਹ ਸ਼ਬਦ ਦਾ ਪ੍ਰਭਾਵ ਚੁੱਕਾ ਹੈ, ਨਿੱਜਵਾਚਕ, ਪ੍ਰਸ਼ਨਵਾਚਕ, ਸੰਬੰਧਵਾਚਕ, ਨਿਸ਼ਚੈ। ਤਾਂ ਇਹ ਸਟੂਡੈਂਟ ਸੰਬੰਧਵਾਚਕ ਹੈ, ਇਹ ਸੰਬੰਧ ਬਣਾ ਰਿਹਾ ਨਾ, ਨੀਤੂ ਉਸੇ ਮੁੰਡੇ ਦਾ ਨਾਮ ਹੈ ਜਿਹੜਾ ਬਹੁਤ ਸ਼ਰਾਰਤੀ ਹੈ। ਤਾਂ ਆਹ ਜਿਹੜਾ ਸ਼ਬਦ ਹੈ ਕੀ ਹੈ, ਸੰਬੰਧ ਹੈ ਇੱਕ ਤਰ੍ਹਾਂ। ਤਾਂ ਸਟੂਡੈਂਟ ਨੇ ਸੰਬੰਧਵਾਚਕ ਹੋ ਗਿਆ, ਸਰਬੱਤ ਦਾ ਭਲਾ ਮੰਗੋ ਵਾਕ ਦੇ ਵਿੱਚ ਪੜਨਾਵ ਕੀ ਹੈ, ਸਰਬੱਤ। ਹੁਣ ਇੱਥੇ ਨਾਉਨ ਕੋਈ ਨਹੀਂ ਹੈਗਾ, ਨਾਉਨ ਦੀ ਥਾਂ ਤੇ ਕੀ ਆ ਗਿਆ, ਸਰਬੱਤ ਆ ਗਿਆ। ਤਾਂ ਪੜਨਾਵ ਕੀ ਹੋਇਆ ਜੀ, ਸਰਬੱਤ ਆ ਗਿਆ। ਹਾਂਜੀ ਨੈਕਸਟ ਕੁਸਚਨ ਦੇਖ ਲੈਂਦੇ ਹਾਂ, ਕੁਝ ਸਾਰੇ ਕਈ ਬਹੁਤੇ ਸ਼ਬਦ ਪੜਨਾਵ ਹਨ। ਤਾਂ ਸਟੂਡੈਂਟ ਇਹ ਕਿਹੜੇ ਪੜਨਾਵ ਨੇ, ਕੁਝ ਸਾਰੇ ਕਈ ਬਹੁਤੇ, ਪੁਰਖ ਹੈ, ਨਿੱਜ ਹੈ, ਨਿਸ਼ਚੈ ਹੈ ਜਾਂ ਅਨਿਸ਼ਚੈ। ਦੇਖੋ ਸਟੂਡੈਂਟ ਕੁਝ ਪੁਰਖ ਵੀ ਨਹੀਂ ਹੈਗਾ, ਇਹ ਨਿੱਜ ਵੀ ਨਹੀਂ ਹੈਗਾ, ਫਿਰ ਉਰੇ ਨਿਸ਼ਚਿਤ ਕੋਈ ਜਾਣਕਾਰੀ ਨਹੀਂ ਹੋ ਰਹੀ, ਕੁਛ ਸਾਰੇ ਕਈ ਤਾਂ ਇਹ ਅਨਿਸ਼ਚੈ ਹੋ ਗਿਆ, ਇਹ ਅਨਿਸ਼ਚੈ ਹੋ ਗਿਆ ਜੀ। ਜਿਹੜਾ ਸਮੁੰਦਰ ਵਿੱਚੋਂ ਚੁੱਭੀਆਂ ਮਾਰ ਕੇ ਮੋਤੀ ਲੱਭੇ, ਇਹ ਸਟੂਡੈਂਟ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੋਂ ਕੁਸਚਨ ਹੈ। ਜਿਹੜਾ ਸਮੁੰਦਰ ਦੇ ਵਿੱਚ ਚੁੱਭੀਆਂ ਮਾਰ ਕੇ ਮੋਤੀਆਂ ਲੱਭੇ, ਚੁੱਭੀ ਮਾਰ ਮਰਜੀਵੜਾ ਮਤਲਬ ਇੱਕ ਜਾਂ ਇੱਕ ਆਪਸ਼ਨ ਹੋਰ ਹੋਊਗਾ, ਆਪਾਂ ਨੀਚੇ ਦੇਖ ਲੈਂਦੇ ਹਾਂ। ਤਾਂ ਸਮੁੰਦਰੀ, ਤਾਂ ਸਟੂਡੈਂਟ ਇਹਦਾ ਜਿਹੜਾ ਆਂਸਰ ਕੀ ਬਣੂਗਾ ਜੀ, ਇਹਦਾ ਆਂਸਰ ਹੈ ਮਰਜੀਵੜਾ, ਆਪਸ਼ਨ ਬੀ। ਤਾਂ ਆਪਸ਼ਨ ਬੀ ਬਣੂਗਾ ਜੀ, ਮਰਜੀਵੜਾ। ਨੈਕਸਟ ਦੇਖ ਲੈਂਦੇ ਹਾਂ ਸਟੂਡੈਂਟਸ, ਚੋਰਾਂ ਲੁੱਚਿਆਂ ਆਦਿ ਦੇ ਸਰੋਤਾਂ ਦਾ ਆਗੂ, ਚੋਰਾਂ ਲੁੱਚਿਆਂ ਲਫੰਗਿਆਂ ਦੀ ਟੋਲੀ, ਜਾਂ ਕਈ ਵਾਰੀ ਇਵੇਂ ਹੁੰਦਾ ਉਹਦੇ ਸਰੋਤ ਦਾ ਆਗੂ ਪੁੱਛਿਆ। ਤਾਂ ਸਟੂਡੈਂਟ ਉਹਨੇ ਜੁੰਡਲੀਦਾਰ ਕਹਾਂਗੇ, ਉਹਨੇ ਬਦਮਾਸ਼ ਨਹੀਂ ਕਹਾਂਗੇ, ਜੁੰਡਲੀਦਾਰ ਇਹੋ ਜਿਹੇ ਸ਼ਬਦ ਵਰਤਿਆ। ਕਹਿੰਦਾ ਉੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ, ਇੱਕ ਲੱਗਦੀਆਂ, ਦੋ ਲੱਗਦੀਆਂ, ਤਿੰਨ। ਤਾਂ ਸਟੂਡੈਂਟ ਉੜੇ ਨਾਲ ਤਿੰਨ ਲੱਗਦੇ ਨੇ। ਹੁਣ ਤਿੰਨ ਕਿਹੜੀਆਂ, ਔਂਕੜ ਹੈ, ਠੀਕ ਹੈ ਜੀ, ਫਿਰ ਦੁਲੈਂਕੜ ਹੈ ਤੇ ਇੱਕ ਹੋੜਾ, ਆਹ ਤਿੰਨ ਲੱਗਦੀਆਂ ਨੇ। ਹਾਂਜੀ ਇਹੋ ਜਿਹੇ ਕੁਸਚਨ ਹੀ ਆਪਾਂ ਨੇ ਸੁਣੀ ਯਾਦ ਰੱਖਣੇ, ਤੇ ਇਹੋ ਜਿਹੇ ਕੁਸਚਨ ਹੀ ਪੇਪਰ ਦੇ ਵਿੱਚ ਆਪਾਂ ਨੂੰ ਆਉਂਦੇ ਨੇ, ਜਿਹੜੇ ਆਪਾਂ ਨੂੰ ਪੇਪਰ ਦੇ ਵਿੱਚ ਸਕਸੈਸ ਵੱਲ ਲੈ ਕੇ ਜਾਂਦੇ ਨੇ। ਹਾਂਜੀ ਨੈਕਸਟ ਕੁਸਚਨ ਹੈ, ਏੜੀ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ, ਦੋ, ਚਾਰ, ਤਿੰਨ ਜਾਂ ਪੰਜ। ਤਾਂ ਸਟੂਡੈਂਟ ਈੜੀ ਨਾਲ ਕਿੰਨੀਆਂ ਲੱਗਣਗੀਆਂ ਜੀ, ਊੜਾ ਆੜਾ ਈੜੀ। ਤਾਂ ਈੜੀ ਨਾਲ ਸਟੂਡੈਂਟ ਈੜੀ ਨਾਲ ਵੀ ਤਿੰਨ ਲੱਗਣਗੀਆਂ, ਸਿਹਾਰੀ, ਬਿਹਾਰੀ ਤੇ ਇੱਕ ਲਾਂ, ਇਹ ਤਿੰਨ ਲੱਗਦੇ ਨੇ। ਫਿਰ ਕਹਿੰਦਾ ਊੜੇ ਨਾਲ ਕਿਹੜੀ ਲੱਗਣੀ ਲੱਗਦੀ, ਦੇਖੋ ਔਂਕੜ ਲੱਗਦੀ ਹੈ, ਦੁਲੈਂਕੜ ਲੱਗਦੀ ਹੈ, ਹੋੜਾ ਲੱਗਦੀ, ਕੀ ਬਚਿਆ, ਘਨੂੜਾ, ਆ ਨਹੀਂ ਲੱਗਦੀ ਜੀ। ਹਾਂਜੀ ਨੈਕਸਟ ਹੈ, ਈੜੀ ਨਾਲ ਕਿਹੜੀ ਲਗ ਲੱਗਦੀ ਹੈ। ਹੁਣ ਸਟੂਡੈਂਟ ਈੜੀ ਨਾਲ ਪੁੱਛ ਰਿਹਾ ਜੀ ਕਿਹੜੀ ਲੱਗਦੀ ਹੈ, ਸਿਹਾਰੀ ਹੈ, ਹੋੜਾ ਹੈ, ਮੁਕਤਾ, ਘਨੋੜਾ। ਦੇਖੋ ਨਾ ਤਾਂ ਹੋੜਾ ਲੱਗਦਾ, ਨਾ ਮੁਕਤਾ ਲੱਗਦਾ, ਨਾ ਘਨੋੜਾ ਲੱਗਦਾ, ਤਾਂ ਸਿਹਾਰੀ ਲੱਗਦਾ, ਆਪਸ਼ਨ ਏ ਸਹੀ ਹੋਊਗਾ ਜੀ। ਨੈਕਸਟ ਕੁਸਚਨ ਦੇਖ ਲੈਂਦੇ ਹਾਂ, ਗੁਰਮੁਖੀ ਦੇ ਵਿੱਚ ਲਗਾਂ ਕਿੰਨੀਆਂ ਨੇ। ਹਾਂਜੀ ਸਟੂਡੈਂਟ ਲਗਾਂ ਮਾਤਰਾ ਕਿੰਨੀਆਂ ਨੇ, 8 ਨੇ, 9 ਨੇ, 10 ਨੇ। ਤਾਂ ਸਟੂਡੈਂਟ ਲਗਾਂ ਮਾਤਰਾ 10 ਨੇ, ਜਿਵੇਂ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਵਾਂ, ਦਲਾਵਾਂ, ਹੋੜਾ ਤੇ ਘਨੋੜਾ। ਊ ਨਾਲ ਊ ਧੁਨੀ ਦੀ ਲਗ ਕਿਹੜੀ ਹੈ। ਹਾਂਜੀ ਸਟੂਡੈਂਟ ਹੁਣ ਦੇਖੋ ਊ ਧੁਨੀ ਦੀ ਲਗ ਪੁੱਛੇ, ਹੁਣ ਸਟੂਡੈਂਟ ਊ ਦੀ ਉਹਨੇ ਪੁੱਛਿਆ ਓ, ਨਹੀਂ ਊ ਨਹੀਂ ਹੈ, ਇਹ ਓ ਹੈ। ਤਾਂ ਸਟੂਡੈਂਟ ਓ ਹੈ, ਆ ਹੋ ਰਿਹਾ ਪਿਆ ਜੀ ਆਪਣੇ ਕੋਲ, ਹੋੜਾ, ਆ ਹੈ, ਆ ਲੱਗੀ ਹੋਈ ਹੈ ਉਹਦੇ। ਤਾਂ ਇਸ ਤਰ੍ਹਾਂ ਦੇ ਸਟੂਡੈਂਟ ਕੁਸਚਨ ਆਉਂਦੇ ਨੇ। ਤੇ ਅੱਜ ਆਪਾਂ 20 ਟੈਸਟ ਕੁਸਚਨ ਸੀਗੇ ਅੱਜ ਆਪਣੀ ਕਲਾਸ ਦੇ ਵਿੱਚ, ਅੱਜ ਦੇ ਟੈਸਟ ਵਿੱਚ ਤੁਸੀਂ ਕਿੰਨਾ ਸਕੋਰ ਕੀਤਾ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਮਿਲੇ ਲਿਖਿਓ। ਹੁਣ ਸਟੂਡੈਂਟ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ, ਨੈਕਸਟ ਟੈਸਟ ਦੇ ਵਿੱਚ। ਥੈਂਕ ਯੂ, ਟੇਕ ਕੇਅਰ, ਹੈਵ ਅ ਨਾਈਸ ਡੇ ਐਂਡ ਗੋਡ ਬਲੈਸ ਯੂ।